शर्मा जी खबरां दे वलाई गए, एक स्लोगन बड़ा चलिया सी डिजिटल इंडिया, उस तो बाद एक स्लोगन होर बहुत चलिया सी आपदा में अवसर, भी तुसी जदों कोई एमरजेंसी है तो इहदे च तुसी मौके किवें लभणे आ। डिजिटल इंडिया तो शुरुआत करांगे, डिजिटल इंडिया बिल दे राही डिजिटल मीडिया नूं कीता जाएगा कंट्रोल, की इह गल सच है शर्मा जी? जेकर सच है तां किस तरीके दे नाल इह कंट्रोल होगा? प्रवीण जी, वैसे तो जिड़िया भी सरकार आउंदियां ने उन्हां दी कोशिश यही होंदी है कि मीडिया साडे कंट्रोल च रहे जी, साडे अनुसार चले। जदों अखबारां दा दौर सी, जदों रेडियो दा दौर सी, तद भी जदों दूरदर्शन वर्गे चैनल आए, सरकारी अदारे थले आए, तां सरकार ने अपने ही हथ ठोके बना के कम लैंदियां रहियां, पहलियां भी ते हुण वालियां भी। फिर जदों कहण नूं आया कि लो जी टीवी दा युग आ गया, आजाद चैनल आ गए, पर वह भी इश्तहारां दे चक्कर च जां सरकारी अप्रोच दे चक्कर च जां मंत्रियां दे दरवाजे खुल जाना उन्हां दे लई घरां च, उन्हां दे ड्राइंग रूम च बैठण दे चक्कर च, सो जां उहदी आड़ दे विच होर अपने धंधे चलाउण दे चक्कर च उह भी उत्थे जाके गोडे टेक गए। फिर इस सब दे दरमियान जदों सोशल मीडिया की आमद हुंदी आ, जदों इंटरनेट की आमद हुंदी आ, डिजिटल मीडिया की आमद हुंदी आ, तद इस दौर दे विच अचानक जदों तीन खेती कानून का मामला आउंदा उस समय की ताकत पहचानी जांदी आ जी। उस तो पहला वो चल रहा है अपने अपने पद्धर से, किसी की किसी बनती है तो ठीक है, नहीं बनती तो भी ठीक है, पर उसकी दिख बहुत बड़ी हो गई, दायरा बहुत बड़ा हो गया सी खबर का, पर उसका असर की जाता है यह देखने को मिला तीन खेती कानून के अंदोलन। एक पासे सरकार सी, एक पासे सरकारी मीडिया सी, एक पासे उन्होंने टीवी चैनल सी, एक पासे नैशनल अदारे सी, दूसरे पासे एक महल्ले चो, एक घरां चो, एक कोठे चो, एक चवारे चो, एक मैक दे सारे, एक फोन दे सारे, एक कैमरे दे सारे चलने वाले चैनल से जिन्होंने धो के रख दिता, उन्होंने बराबर टक्कर दी। उस तो ही मैं सरकार समझ आया कि हुण सानूं इहनूं कंट्रोल करना पैना जी। वैसे तो सोशल मीडिया के उत्ते जां इंटरनेट के उत्ते इन्हां प्लेटफॉर्मा के उत्ते जो कुछ फैलाया जाता है वह भी एक सवाल सरकार में चुनौती बन के खड़ा है, पर वह सवाल वड्डा इस लई है कि वह समाजिक वर्तारे हरेक लई प्रभाव करता, चाहे वह बच्चों के शोषण वाली खबर होण, है ना, चाहे वह बच्चों के शोषण वाली कोई क्लिप होण, है ना, जां कोई पशु पंछियों के उत्ते हो रहा कहर होवे, चाहे वह जनानिया दे औरतां दे मजाक दीआं वीडियो होण, है ना, जां कोई कुटमार वाला पहलू होवे, जां कोई अश्लील तरह दीआं वीडियो होण, उहनां सारिआं नूं रोकण दे विच वी सरकार अजे तक कामयाब नहीं हो सकी। पर इसे चीजां नूं रोकण दे लई बकायदा तौर ते सरकार ने 2019 दे विच इक बिल लियाउण दी कवायद कीती सी जी। ਉਹ ਬਿੱਲ ਸੀਗਾ ਪਰਸਨਲ ਡਾਟਾ ਪ੍ਰੋਟੈਕਸ਼ਨ ਬਿੱਲ, ਠੀਕ ਹੈ, ਕਿ ਜਿਹੜਾ ਪਰਸਨਲ ਡਾਟਾ ਫੈਲਾਇਆ ਜਾਂਦਾ ਹੈ ਉਹਦੀ ਰੋਕਥਾਮ ਦੇ ਲਈ ਇੱਕ ਬਿੱਲ 2019 ਤਿਆਰ ਕੀਤਾ ਗਿਆ ਸੀ। ਫਿਰ ਉਹ ਰੁੜ ਖੁੱਲ ਗਿਆ, ਉਹਨੂੰ ਵਾਪਸ ਲੈਣਾ ਪਿਆ, ਉਹ ਠੰਡੇ ਵਾਸਤੇ ਚਲਾ ਗਿਆ। ਪਰ ਆ ਕਿਸਾਨ ਅੰਦੋਲਨ ਤੋਂ ਬਾਅਦ ਇਹਨੂੰ ਲੱਗਿਆ ਕਿ ਨਹੀਂ, ਇਹ ਤਾਂ ਇਹ ਰੁਕੇ ਨਾ ਰੁਕੇ, ਪਹਿਲਾਂ ਮੀਡੀਆ ਵਾਲਿਆਂ ਨੂੰ ਰੋਕੋ, ਪਹਿਲਾਂ ਖੇਤਰੀ ਮੀਡੀਆ ਵਾਲਿਆਂ ਨੂੰ ਹੱਥ ਪਾਓ, ਪਹਿਲਾਂ ਜਿਹੜੇ ਸਾਡੇ ਖਿਲਾਫ਼ ਬੈਠ ਕੇ ਬੋਲਦੇ ਨੇ, ਜਿਹੜੇ ਪਹਿਲਾਂ ਬੜੇ ਬੜੇ ਚੈਨਲਾਂ ਚ ਰਹੇ ਹੁਣ ਅੱਜ ਸਪਸ਼ਟਵਾਦੀ ਬਣ ਕੇ ਜਿਹੜੇ ਬੋਲ ਰਹੇ ਨੇ, ਉਹਨਾਂ ਨੇ ਸਾਡੇ ਲਈ ਮੁਸੀਬਤ ਖੜੀ ਕਰਤੀ, ਉਹਨਾਂ ਨੂੰ ਹੱਥ ਪਾਓ। ਸੋ ਇਸ ਲਈ ਬੇਸ਼ੱਕ ਸਰਕਾਰ ਇਹ ਕਹਿੰਦੀ ਆ ਕਿ ਅਸੀਂ ਤਾਂ ਜਿਹੜੀ ਮੁੱਖ ਧਿਰ ਹੈ, ਖਬਰ ਦਾ ਸੋਰਸ ਹੈ ਜਿਹੜਾ, ਉਸ ਨੂੰ ਲਾਹਾ ਪਹੁੰਚਾਉਣ ਲਈ, ਉਸ ਨੂੰ ਫਾਇਦਾ ਪਹੁੰਚਾਉਣ ਦੇ ਲਈ ਬਕਾਇਦਾ ਤੌਰ ਤੇ ਹੁਣ ਜਿਹੜਾ ਇਹ ਡਿਜੀਟਲ ਇੰਡੀਆ ਬਿੱਲ ਲਿਆ ਰਹੇ ਹਾਂ। ਸੋ ਜਿਹੜਾ ਪਰਸਨਲ ਡਾਟਾ ਪ੍ਰੋਟੈਕਸ਼ਨ ਬਿੱਲ 2019 ਸੀ, ਉਹਦਾ ਰੂਪ ਰੰਗ ਨਾ ਢੰਗ ਬਦਲ ਕੇ ਹੁਣ ਉਹ ਡਿਜੀਟਲ ਇੰਡੀਆ ਬਿੱਲ ਆ ਰਿਹਾ, ਤੇ ਇਹਦਾ ਖਰੜਾ ਤਿਆਰ ਹੈ ਪ੍ਰਵੀਨ ਜੀ, ਖਾਸ ਗੱਲ ਇਹ ਹੈ ਜੀ ਜੀ, ਇਹਦਾ ਖਰੜਾ ਤਿਆਰ ਹੋ ਗਿਆ, ਔਰ ਹੋ ਸਕਦਾ ਹੈ ਬਿੱਲ ਇਸੇ ਮਹੀਨੇ ਚ ਸੰਸਦ ਤੱਕ ਆ ਜਾਵੇ। ਜੇ ਨਹੀਂ ਤਾਂ ਲੋਕ ਰਾਏ ਲਈ ਜ਼ਰੂਰ ਸਾਹਮਣੇ ਆਊਗਾ ਕਿ ਲੋਕ ਆਪਣੀ ਰਾਏ ਦੇਣਗੇ, ਤੇ ਫਿਰ ਰਾਏ ਵੀ ਆਪ ਏ ਕਿ ਜੀ ਅਸੀਂ ਆਹ ਨੰਬਰ ਜਾਰੀ ਕਰਤਾ, ਤੁਸੀਂ ਕਿਹਨੂੰ ਕਿਹਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਹੋ, ਨਾ ਦੱਸਿਆ ਕਿ ਪ੍ਰਵੀਨ ਸ਼ਰਮਾ ਦਾ ਫੋਨ ਆਇਆ ਸੀ ਕਿ ਨਹੀਂ, ਹੈ ਨਾ, ਨਾ ਦੱਸਿਆ ਕਿ ਫਲਾਣੇ ਪਿੰਡੋਂ ਫੋਨ ਆਇਆ ਸੀ ਕਿ ਨਹੀਂ, ਕਿੰਨਿਆਂ ਨੇ ਫੋਨ ਕੀਤਾ, ਕਿੱਥੋਂ, ਨਾ ਨਾ ਇੰਨੇ ਫੋਨ ਆਏ, ਉਹ ਚੋਂ ਇੰਨਿਆਂ ਨੇ ਇਹਨੂੰ ਕੀਤਾ, ਲਓ ਜੀ ਆਹ ਮੁੱਖ ਮੰਤਰੀ ਦਾ ਚਿਹਰਾ ਸੀ, ਐਲਾਨ ਦੋ, ਮਾਰੋ ਤਾੜੀਆਂ ਢੋਲ ਵਜਾਓ। ਸੋ ਉਸੇ ਤਰ੍ਹਾਂ ਜੇ ਲੋਕ ਰਾਏ ਲਈ ਗਿਆ ਵੀ ਤਾਂ ਵੀ ਡਾਟਾ ਕਿਵੇਂ ਤਿਆਰ ਹੁੰਦਾ ਤੁਹਾਨੂੰ, ਸਾਨੂੰ ਸਾਰਿਆਂ ਨੂੰ ਪਤਾ ਜੀ। ਸੋ ਪਰ ਇਹਦੇ ਵਿੱਚ ਜਿਹੜਾ ਹੁਣ ਅਹਿਮ ਪਹਿਲੂ ਆ ਉਹਦਾ ਆਧਾਰ ਸਰਕਾਰ ਇਹ ਬਣਾ ਰਹੀ ਆ, ਬਕਾਇਦਾ ਤੌਰ ਤੇ ਕੇਂਦਰ ਸਰਕਾਰ ਦੇ ਮੰਤਰੀ ਨੇ ਜੀ ਉਹਨੇ ਇਹ ਦਮ ਭਰਿਆ ਕਿ ਹਾਂ ਅਸੀਂ ਇਹਦੇ ਤੇ ਕੰਮ ਕਰ ਰਹੇ ਹਾਂ। ਐ ਕੇਂਦਰੀ ਮੰਤਰੀ ਰਾਜੀਵ ਚੰਦਰ ਸ਼ੇਖਰ ਨੇ ਇਹ ਅਹਿਮ ਗੱਲਾਂ ਮੀਡੀਆ ਨਾਲ ਵੀ ਸਾਂਝੀਆਂ ਕੀਤੀਆਂ ਤੇ ਦਾ ਟ੍ਰਿਬਿਊਨ ਨਾਲ ਇੱਕ ਨਿੱਜੀ ਇੰਟਰਵਿਊ ਕੀਤੀ ਉਹਨੇ। ਉਹਨਾਂ ਦੋਵਾਂ ਹਵਾਲਿਆਂ ਚ ਉਹਨਾਂ ਨੇ ਇਹ ਗੱਲ ਦੱਸੀ ਹੈ ਕਿ ਬਿਲਕੁਲ ਜੀ ਅਸੀਂ ਇਹ ਬਿੱਲ ਲਿਆ ਰਹੇ ਹਾਂ ਕਿ ਗੂਗਲ ਦੇ ਉੱਤੇ, ਫੇਸਬੁੱਕ ਦੇ ਉੱਤੇ,
ਜਿਹੜੀਆਂ ਖਬਰਾਂ ਚਲਾਈਆਂ ਜਾਂਦੀਆਂ ਨੇ ਉਹ ਖਬਰਾਂ ਦਾ ਜਿਹੜਾ ਸੋਰਸ ਹੈ ਜਿਹੜਾ ਉਹਦਾ ਪਬਲਿਸ਼ਰ ਹੈ ਹਨਾ ਜਿੱਥੋਂ ਖਬਰ ਆਈ ਹੈ ਜਿੱਥੋਂ ਪਹਿਲਾਂ ਖਬਰ ਤੁਰੀ ਹੈ ਉਸ ਨੂੰ ਅਦਾਇਗੀ ਕਰਨੀ ਪਏਗੀ ਠੀਕ ਹੈ ਤੇ ਜੇ ਤਾਂ ਇਹ ਅਦਾਇਗੀ ਤੱਕ ਮਾਮਲਾ ਫਿਰ ਤਾਂ ਇਹ ਹੋਰ ਤਰ੍ਹਾਂ ਬਚਿਆ ਜਾਣਾ ਚਾਹੀਦਾ ਜੇਕਰ ਇਸ ਅਦਾਇਗੀ ਦੀ ਆੜ ਚ ਰੋਕਣ ਦੀ ਕਵਾਇਦ ਹੈ ਕਿ ਨਾ ਵੀ ਨਾ ਤੂੰ ਤਾਂ ਪੁਰਾਣੀ ਖਬਰ ਆ ਚਲਾਈ ਸੀ ਉਹਦੇ ਪੈਸੇ ਨੀ ਦਿੱਤੇ ਫਲਾਣੇ ਅਦਾਰੇ ਨੂੰ ਲੈ ਵੀ ਤੇਰੀ ਤੇਰਾ ਚੈਨਲ ਬੰਦ ਤੇ ਇਹ ਇੱਕ ਆਵਾਜ਼ ਬੰਦ ਕਰਾਉਣ ਦੀ ਕਵਾਇਦ ਵੀ ਹੈ ਕਿਉਂਕਿ ਮੈਂ ਜਦੋਂ ਦੇਖ ਰਿਹਾ ਜਿਹੜਾ ਪਰਸਨਲ ਡਾਟੇ ਵਾਲਾ ਬਿੱਲ ਸੀ 2019 ਵਾਲਾ ਉਹਦੇ ਹਵਾਲੇ ਨਾਲ ਤੇ ਹੁਣ ਆ ਕੇ ਜਿਹੜਾ ਕਹਿ ਰਹੇ ਨੇ ਜੀ ਡਿਜੀਟਲ ਇੰਡੀਆ ਬਿੱਲ ਬਣਨਾ ਉਹਦੇ ਹਵਾਲੇ ਨਾਲ 11 ਚੀਜ਼ਾਂ ਤੇ ਕਹਿੰਦੇ ਅਸੀਂ ਕੰਮ ਕਰ ਰਹੇ ਹਾਂ ਮੰਤਰੀ ਜੀ ਕਹਿੰਦੇ ਹੈ ਰਾਜੀਵ ਚੰਦਰ ਸ਼ੇਖਰ ਕਹਿੰਦੇ ਜੀ 11 ਚੀਜ਼ਾਂ ਨੇ ਜਿਹਦੇ ਵਿੱਚੋਂ ਮੁੱਖ ਤੌਰ ਤੇ ਹੈਗਾ ਕਿ ਜਿਵੇਂ ਬਾਲ ਜਿਨਸੀ ਸ਼ੋਸ਼ਣ ਦਾ ਮਾਮਲਾ ਹੋਵੇ ਹੈ ਨਾ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਮਾਮਲਾ ਹੋਵੇ ਹੈ ਨਾ ਪੇਟੈਂਟ ਦੀ ਉਲੰਘਣਾ ਹੋਵੇ ਕਿਸੇ ਤਰ੍ਹਾਂ ਦੀ ਜਾਂ ਗਲਤ ਜਾਣਕਾਰੀ ਗਲਤ ਸਮੱਗਰੀ ਕੋਈ ਭੜਕਾਊ ਸਮੱਗਰੀ ਸੋ ਇਸ ਲਈ ਇਹਦੀ ਆੜ ਚ ਜਦੋਂ ਤੁਸੀਂ ਕੇਂਦਰ ਨੂੰ ਸਵਾਲ ਕਰੋਗੇ ਕੇਂਦਰ ਸਰਕਾਰ ਨੂੰ ਸਵਾਲ ਕਰੋਗੇ ਉਹਦੀਆਂ ਯੋਜਨਾਵਾਂ ਤੇ ਸਵਾਲ ਕਰੋਗੇ ਇਹ ਕਹਿਣਗੇ ਨਹੀਂ ਜੀ ਇਹ ਲੋਕਾਂ ਚ ਭਰਮ ਫੈਲਾ ਰਹੇ ਨੇ ਜਦੋਂ ਤੁਸੀਂ ਆਪਣੇ ਸੂਬੇ ਦੀ ਗੱਲ ਕਰੋਗੇ ਆਪਣੀ ਬੋਲੀ ਦੀ ਗੱਲ ਕਰੋਗੇ ਇਹ ਕਹਿਣਗੇ ਨਹੀਂ ਜੀ ਇਹ ਤਾਂ ਵੰਡ ਪਾ ਰਹੇ ਨੇ ਦੇਸ਼ ਤੋੜ ਰਹੇ ਨੇ ਬਿਲਕੁਲ ਇਸ ਆੜ ਦੇ ਵਿੱਚ ਇਹ ਚੈਨਲਾਂ ਦੀ ਇਹ ਮੀਡੀਆ ਦੀ ਇਹ ਪਲੇਟਫਾਰਮਾਂ ਦੇ ਉੱਤੇ ਜਿਹੜਾ ਡਿਜੀਟਲ ਮੀਡੀਆ ਜਾਂ ਸੋਸ਼ਲ ਮੀਡੀਆ ਉਹਦੀ ਆਵਾਜ਼ ਰੋਕਣ ਦੀ ਕੋਸ਼ਿਸ਼ ਹੋ ਸਕਦੀ ਹੈ ਮਾਹਰਾਂ ਦਾ ਮੰਨਣਾ ਹੈ ਕਿ ਇਹ ਉਹਦੀ ਆੜ ਦੇ ਵਿੱਚ ਕਿਉਂਕਿ ਪਹਿਲਾਂ ਤੋਂ ਹੀ ਕੋਸ਼ਿਸ਼ਾਂ ਜਾਰੀ ਨੇ ਉਸਨੂੰ ਅਮਲੀ ਜਾਮਾ ਅਜੇ ਪਹਿਨਾਇਆ ਨਹੀਂ ਜਾ ਸਕਿਆ ਸੀ ਸੋ ਉੱਧਰ ਨੂੰ ਵਧਿਆ ਜਾ ਰਿਹਾ ਇਹ ਸਵਾਲ ਕਿ ਨਹੀਂ ਜੀ ਜਿਹੜੇ ਪਬਲਿਸ਼ਰ ਨੇ ਐਸੋਸੀਏਸ਼ਨ ਨੇ ਉਹ ਲੰਬੇ ਸਮੇਂ ਤੋਂ ਮੰਗ ਕਰ ਰਹੀ ਸੀ ਕਿ ਸਾਨੂੰ ਅਦਾਇਗੀ ਹੋਣੀ ਚਾਹੀਦੀ ਹੈ ਦੂਸਰਾ ਇਹਦੇ ਵਿੱਚ ਇਸ ਤਰ੍ਹਾਂ ਮੀਡੀਆ ਨੂੰ ਕੰਟਰੋਲ ਕਰਨ ਦੇ ਨਾਲ ਨਾਲ ਆਰਥਿਕ ਤੌਰ ਤੇ ਕੰਟਰੋਲ ਕਰਨ ਦਾ ਵੀ ਪਹਿਲੂ ਠੀਕ ਹੈ ਕਿਉਂਕਿ ਜਿਹੜੇ ਬਾਕੀ ਅਦਾਰੇ ਨੇ ਅਖਬਾਰਾਂ ਨੇ ਜਿਵੇਂ ਟੀਵੀ ਨੇ ਜੋ ਹੈ ਨਾ ਜਾਂ ਉਹ ਨੇ ਉੱਥੇ ਜੋ ਕੁਛ ਹੈ ਉਹ ਸਰਕਾਰਾਂ ਦੇ ਕਿਸੇ ਨਾ ਕਿਸੇ ਤਰ੍ਹਾਂ ਆਰਥਿਕ ਤੌਰ ਤੇ ਵੀ ਕੰਟਰੋਲ ਚ ਹੈ ਇੱਥੇ ਜੋ ਆਰਥਿਕ ਕੰਟਰੋਲ ਹੀ ਮੈਂ ਉਹ ਇੱਕ ਡਾਟਾ ਦੇਖ ਰਿਹਾ ਸੀਗਾ ਪ੍ਰਵੀਨ ਜੀ ਉਹ ਕਹਿੰਦੇ ਕਿ 2014-15 ਦੇ ਵਿੱਚ ਭਾਰਤ ਦੀ ਜਿਹੜੀ ਕੁੱਲ ਅਰਥ ਵਿਵਸਥਾ ਹੈ ਉਹਦੇ ਵਿੱਚ ਮਾਤਰ 3.5% ਦੀ ਯੋਗਦਾਨ ਸੀ ਇਸ ਡਿਜੀਟਲ ਮੀਡੀਆ ਦਾ ਜੀ ਠੀਕ ਭਾਰਤ ਦੀ ਕੁੱਲ ਅਰਥ ਵਿਵਸਥਾ ਚ 2014-15 ਤੱਕ 3.5% ਦੀ ਯੋਗਦਾਨ ਸੀ ਜਿਹੜਾ ਹੁਣ ਮਤਲਬ ਕਿ ਵੱਧ ਕੇ ਇਸ ਮੌਕੇ 20-22 ਤੋਂ ਲੈ ਕੇ 2022 ਤੱਕ ਆਉਂਦੇ 10% ਤੱਕ ਹੋ ਗਿਆ ਜੀ ਤੇ ਮਾਹਿਰਾਂ ਦਾ ਮੰਨਣਾ ਹੈ ਕਿ 25-26 ਤੱਕ ਜਾਂਦੇ ਆ 20-25-26 ਤੱਕ ਜਾਂਦੇ ਆ 20% ਤੋਂ ਉੱਪਰ ਹੋ ਜਾਣਾ ਸੋ ਇਸ ਲਈ ਇਹਨੂੰ ਵੀ ਕੰਟਰੋਲ ਚ ਕਰਨ ਦੀ ਕਵਾਇਦ ਹੈ ਸੋ ਇਹ ਦੋਏ ਤਰ੍ਹਾਂ ਦੀ ਹੈ ਠੀਕ ਹੈ ਡਿਜੀਟਲ ਮੀਡੀਆ ਤੋਂ ਹੋ ਰਹੀ ਆਮਦਨ ਨੂੰ ਉਹਨਾਂ ਨੂੰ ਆਪਣੇ ਕੰਟਰੋਲ ਚ ਕਿਵੇਂ ਲਿਆਉਣਾ ਆਪਣੇ ਦਾਇਰੇ ਚ ਕਿਵੇਂ ਲਿਆਉਣਾ ਤੇ ਦੂਸਰੇ ਪਾਸੇ ਡਿਜੀਟਲ ਮੀਡੀਆ ਨੂੰ ਆਜ਼ਾਦ ਮੀਡੀਆ ਨੂੰ ਆਪਣੇ ਕੰਟਰੋਲ ਚ ਕਿਵੇਂ ਲਿਆਉਣਾ ਉਹਦੀ ਵੀ ਕਵਾਇਦ ਜੀ ਜੀ ਕਿਉਂਕਿ ਜਿਵੇਂ ਤੁਸੀਂ ਸ਼ੁਰੂ ਦੇ ਵਿੱਚ ਕਿਹਾ ਸੀਗਾ ਕਿ ਕਿਸਾਨੀ ਅੰਦੋਲਨ ਵੇਲੇ ਲੋਕਾਂ ਨੇ ਇੱਕ ਇੱਕ ਕੈਮਰੇ ਵਾਲੇ ਬੰਦਿਆਂ ਨੇ ਕਿਸਾਨ ਦੀ ਗੱਲ ਕਰਕੇ ਸਰਕਾਰ ਨੂੰ ਵਕਤ ਪਾਤਾ ਸੀਗਾ ਤਾਂ ਇੱਕ ਪਾਸੇ ਤੁਹਾਨੂੰ ਪਤਾ ਅਰਬਾਂ ਦੀ ਮਸ਼ੀਨਰੀ ਲੱਗੀ ਸੀ ਸਰਕਾਰ ਦੀ ਨਿਊਜ਼ ਚੈਨਲਾਂ ਦੇ ਵਿੱਚ ਉਹ ਵੀ ਵੈਨਾ ਜੇ ਵੋ ਮਹਿੰਗੇ ਐਂਕਰ ਕੋਟ ਪੈਂਟਾਂ ਵਾਲੇ ਇੱਕ ਪਾਸੇ ਮਹਾਤੜ ਬੰਦੇ ਸੀਗੇ ਜਿਹੜੇ ਇਸ ਸਾਰੇ ਕਾਸੇ ਨੂੰ ਲੈ ਕੇ ਦੱਬ ਕੇ ਤਾਂ ਉੱਥੋਂ ਹੀ ਬਿਲਕੁਲ ਲੋੜ ਪਈ ਕਿ ਬਈ ਇਸ ਚੀਜ਼ ਨੂੰ ਨੱਥ ਪਾਈ ਜਾਵੇ ਹੁਣ ਜਿਵੇਂ ਤੁਸੀਂ ਰੈਵਨਿਊ ਦਾ ਜ਼ਿਕਰ ਕੀਤਾ ਉਹ ਤਾਂ ਤਿੰਨ ਦਿਨ ਕਈ ਵਾਰ ਸਾਨੂੰ ਨਹਾਉਣ ਲਈ ਵੀ ਥਾਂ ਨੀ ਚੰਗੀ ਤਰ੍ਹਾਂ ਮਿਲਦੀ ਸੀ ਕੱਪੜੇ ਵੀ ਤਿੰਨ ਤਿੰਨ ਦਿਨ ਬਦਲਦੇ ਸੀ ਸੋ ਉਹਨਾਂ ਕੱਪੜਿਆਂ ਚ ਰਹਿ ਕੇ ਉਸ ਸਥਿਤੀ ਚ ਰਹਿ ਕੇ ਇੱਕ ਪੱਤਰਕਾਰੀ ਮਤਲਬ ਮੈਂ ਨੀ ਲਗਭਗ ਸਾਰੇ ਖੇਤਰੀ ਹਰਿਆਣੇ ਦੇ ਬੱਚੇ ਵੀ ਉਵੇਂ ਮੈਂ ਦੇਖਣ ਨੂੰ ਮਿਲੇ ਉਹ ਪੱਛਮੀ ਬੰਗਾਲ ਤੱਕ ਤੋਂ ਮਤਲਬ ਮੀਡੀਆ ਵਾਲੇ ਬੱਚੇ ਉੱਥੇ ਆਏ ਹੋਏ ਸੀ ਕੁੜੀਆਂ ਮੁੰਡੇ ਉਸੇ ਸਟੇਜ ਦੇ ਥੱਲੇ ਉੱਥੇ ਹੀ ਜਿਹੜਾ ਗੱਦਾ ਦਰੀ ਕਿਸੇ ਦੀ ਮਿਲ ਗਈ ਉੱਥੇ ਹੀ ਸੋ ਜਾਣਾ ਤੇ ਉੱਥੇ ਹੀ ਉੱਠ ਕੇ ਸਵੇਰ ਨੂੰ ਕਿਤੇ ਮੂੰਹ ਧੋਣ ਨੂੰ ਪਾਣੀ ਮਿਲ ਗਿਆ ਮੂੰਹ ਧੋ ਲੈ ਜੇ ਨਹਾਉਣ ਨੂੰ ਪੰਪ ਤੇ ਜਾ ਕੇ ਮੋਟਰ ਚੱਲਦੀ ਉੱਥੇ ਨਹਾ ਲੇ ਸੋ ਇਸ ਲਈ ਇਸ ਤਰੀਕੇ ਨਾਲ ਰਹਿ ਕੇ ਤਾਂ ਹੀ ਤਾਂ ਉਹਨਾਂ ਨੂੰ ਸਵਾਲ ਸੀ ਕਿ ਆਹ ਕਰੀ ਕੀ ਜਾਂਦੇ ਨੇ ਕੋਈ ਸਾਧਨ ਨੀ ਕੋਈ ਕੁਛ ਨੀ ਹੈ ਨਾ ਬਿਲਕੁਲ ਸੋ ਇਸ ਲਈ ਇਹ ਸਰਕਾਰ ਨੂੰ ਉਸ ਚੀਜ਼ ਨੇ ਫਿਕਰ ਚ ਪਾਇਆ ਤੇ ਉਹਦਾ ਹੀ ਇਹ ਹਿੱਲਾ ਹੈ ਕਿ ਇਹਨਾਂ ਨੂੰ ਨੱਥ ਪਾਓ ਇਹ ਨੱਥ ਪਾਉਣ ਦੀ ਕਵਾਇਦ ਹੈ ਮੀਡੀਆ ਨੂੰ